ਤੇ ਅੱਜ ਸਵੇਰ ਮੈਂ ਫਾਰਮ ਤੇ ਜਾਣਾ ਭੁੱਲ ਗਿਆ ਸੀ। ਮੋਬਾਈਲ ਤੇ ਟਾਈਮ ਵੇਖਿਆ ਤਾਂ 3 ਵਜੇ ਹੋਏ ਸੀ। ਮਾਰੀ ਮੋਟਰਸਾਈਕਲ ਨੂੰ ਕਿੱਕ ਤੇ ਟੁਰ ਪਏ ਆ ਫਾਰਮ ਹਾਲ। ਤੇ ਜਿਵੇਂ ਹੀ ਫਾਰਮ 'ਚ ਇੰਟਰ ਹੋਇਆ ਬੱਤਖਾਂ ਨੇ ਰੋਲਾ ਪਾ ਕੇ ਮੇਰਾ ਇਸਤਕਬਾਲ ਕੀਤਾ। ਇਹ ਮੇਰੇ ਆਉਣ ਦੀ ਖੁਸ਼ੀ 'ਚ ਰੋਲਾ ਨਹੀਂ ਪਾ ਰਹੀਆਂ ਸੀ, ਬਲਕਿ ਇਹਨਾਂ ਨੂੰ ਭੁੱਖ ਲੱਗੀ ਸੀ। ਇਧਰੋਂ ਇੱਕ ਬੱਚਾ ਚੋਰੀ ਚੋਰੀ ਕੰਧ ਚੜ ਕੇ ਵੇਖ ਰਿਹਾ ਸੀ ਕਿ ਕਰਦਾ ਕੀ ਪਿਆ। ਤੇ ਮੈਂ ਲੈ ਕੇ ਆਇਆ ਘਰੋਂ ਦਾਣੇ। ਸੱਟੇ ਨੇ ਬੱਤਖਾਂ ਅੱਗੇ ਬੱਤਖਾਂ ਦਾਣੇ ਖਾਣ ਲੱਗ ਪਈਆਂ। ਬੱਤਖਾਂ ਨੂੰ ਦਾਣੇ ਪਾਉਣ ਤੋਂ ਬਾਅਦ ਮੈਂ ਖਰਗੋਸ਼ਾਂ ਵਾਲੇ ਕਮਰੇ 'ਚ ਗਿਆ। ਖਰਗੋਸ਼ਾਂ ਅੱਗੇ ਪਹਿਲਾਂ ਹੀ ਕਿਸੇ ਨੇ ਪੱਠੇ ਸਿੱਟੇ ਹੋਏ ਸੀ। ਫਿਰ ਮੈਂ ਇਹਨਾਂ ਦੇ ਕੁੰਡੇ 'ਚ ਪਾਣੀ ਪਾਇਆ ਤੇ ਨਿਕਲ ਆਇਆ ਕਮਰੇ 'ਚ ਬਾਹਰ। ਤੇ ਚੰਗਾ ਜੀ, ਅਸਲਾਮ ਵਾਲੇਕੁਮ, ਅੱਲਾ ਹਾਫਿਜ਼। ਮਿਲਦੇ ਹਾਂ ਅਗਲੇ ਵਲੋਗ 'ਚ।